गुड मॉर्निंग स्टूडेंट्स। ਅੱਜ ਅਸੀਂ ਸਾਊਂਡ ਚੈਪਟਰ ਕਰਨਾ ਵਾ ਜਿੰਨਾ ਅਸੀਂ ਕੱਲ੍ਹ ਕੀਤਾ ਸੀਗਾ ਉਸ ਤੋਂ ਅੱਗੇ ਕਰਨਾ। ਕੱਲ੍ਹ ਤੁਹਾਨੂੰ ਬੇਸਿਕ ਟਰਮਸ ਕਰਾਈਆਂ ਸੀਗੀਆਂ ਸਾਊਂਡ ਚੈਪਟਰ ਦੀਆਂ ਅਤੇ ਅੱਜ ਅਸੀਂ ਉਸ ਤੋਂ ਨੈਕਸਟ ਜੋ ਹੈਗਾ ਵਾ ਉਹ ਅਸੀਂ ਕਰਨਾ ਵਾ। ਠੀਕ ਹੈ, ਅੱਜ ਸਾਡਾ ਟੋਪਿਕ ਹੈਗਾ ਵਾ ਇਫੈਕਟ ਆਫ ਟੈਂਪਰੇਚਰ ਐਂਡ ਪ੍ਰੈਸ਼ਰ ਔਨ ਸਾਊਂਡ ਵੇਵਸ। ਠੀਕ ਹੈ, ਅਤੇ ਇਫੈਕਟ ਆਫ ਟੈਂਪਰੇਚਰ ਐਂਡ ਪ੍ਰੈਸ਼ਰ ਜੋ ਬੇਸਿਕ ਟਰਮਸ ਆ ਉਹ ਇਹਦੇ ਵਿੱਚ ਵੀ ਤੁਹਾਨੂੰ ਪਤਾ ਵਾ ਕਿ ਜਦੋਂ ਸਰਦੀਆਂ ਹੁੰਦੀਆਂ ਵਾ ਅਤੇ ਗਰਮੀਆਂ ਹੁੰਦੀਆਂ ਵਾ ਦੋਨਾਂ ਵਿੱਚ ਏਅਰ ਪਾਰਟੀਕਲ ਦਾ ਕੀ ਇਫੈਕਟ ਪੈਂਦਾ ਵਾ। ਕਿਉਂਕਿ ਸਰਦੀਆਂ ਦੇ ਵਿੱਚ ਟੈਂਪਰੇਚਰ ਕੀ ਹੁੰਦਾ ਸਾਡੇ ਕੋਲੋਂ ਲੋ ਹੁੰਦਾ ਵਾ। ਠੀਕ ਆ, ਵਿੰਟਰ ਵਿੱਚ ਟੈਂਪਰੇਚਰ ਲੋ ਹੁੰਦਾ ਵਾ, ਸਮਰ ਵਿੱਚ ਕੀ ਹੁੰਦਾ ਸਾਡੇ ਕੋਲ ਹਾਈ ਟੈਂਪਰੇਚਰ ਹੁੰਦਾ ਵਾ। ਸਮਰ ਵਿੱਚ ਹਾਈ ਟੈਂਪਰੇਚਰ ਹੋਣ ਕਰਕੇ ਡੈਂਸਿਟੀ ਕੀ ਹੁੰਦੀ ਏਅਰ ਦੀ ਡਿਕਰੀਜ਼ ਹੁੰਦੀ ਆ, ਕਾਫੀ ਦੂਰ ਦੂਰ ਏਅਰ ਪਾਰਟੀਕਲ ਹੁੰਦੇ ਆ। ਦੇਖੋ ਸਮਰ ਦੇ ਵਿੱਚ ਏਅਰ ਦੇ ਪਾਰਟੀਕਲ ਕਾਫੀ ਦੂਰ ਦੂਰ ਹੁੰਦੇ ਆ। ਠੀਕ ਹੈ, ਡੈਂਸਿਟੀ ਆਫ ਗੈਸ ਕੀ ਹੁੰਦੀ ਉਦੋਂ ਡਿਕਰੀਜ਼ ਹੁੰਦੀ ਆ। ਠੀਕ ਹੈ, ਦੂਸਰੀ ਸਾਈਡ 'ਤੇ ਵਿੰਟਰ ਦੀ ਗੱਲ ਕਰਦੇ ਹਾਂ। ਠੀਕ ਹੈ, ਵਿੰਟਰ ਦੇ ਵਿੱਚ ਗੈਸ ਦੇ ਪਾਰਟੀਕਲ ਕਾਫੀ ਨੇੜੇ ਨੇੜੇ ਹੁੰਦੇ ਆ, ਨੇੜੇ ਨੇੜੇ ਕਾਫੀ ਜ਼ਿਆਦਾ ਹੁੰਦੇ। ਹੁਣ ਡੈਂਸਿਟੀ ਇਹਦੀ ਕੀ ਡੈਂਸਿਟੀ ਹੁੰਦੀ ਜ਼ਿਆਦਾ ਹੁੰਦੀ ਆ। ਠੀਕ ਹੈ, ਡੈਂਸਿਟੀ ਆਫ ਗੈਸ ਇੰਕਰੀਜ਼। ਠੀਕ ਹੈ, ਇੰਕਰੀਜ਼ ਕਰਦੀ ਆ ਵਿੰਟਰ ਸੀਜ਼ਨ ਵਿੱਚ। ਲਾਗੇ ਲਾਗੇ ਪਾਰਟੀਕਲ ਹੁੰਦੇ ਨੇ, ਡੈਂਸਿਟੀ ਆਫ ਗੈਸ ਡਿਕਰੀਜ਼ ਹੁੰਦੀ ਆ। ਠੀਕ ਹੈ, ਕਾਫੀ ਦੂਰ ਦੂਰ ਪਾਰਟੀਕਲ ਹੁੰਦੇ। ਲੇਕਿਨ ਇਹਦੇ ਵਿੱਚ ਜਦੋਂ ਕਹਿੰਦੇ ਟੈਂਪਰੇਚਰ ਇੰਕਰੀਜ਼ ਕਰਦਾ। ਠੀਕ ਹੈ, ਸਮਰ ਦੇ ਵਿੱਚ ਮੋਰ ਦੈਨ 40 ਪਹੁੰਚ ਜਾਂਦਾ, 45 ਪਹੁੰਚ ਜਾਂਦਾ। ਠੀਕ ਹੈ, ਨੀਅਰ ਅਬਾਊਟ 48 ਜਾਂ 50 ਤੱਕ ਪਹੁੰਚ ਜਾਂਦਾ। ਕਈ ਕੰਟਰੀ ਇੱਦਾਂ ਦੀ ਜਿੱਥੇ ਟੈਂਪਰੇਚਰ ਮੋਰ ਦੈਨ 50 ਪਹੁੰਚਦਾ ਵਾ। ਠੀਕ ਹੈ, ਮੋਰ ਦੈਨ 50 ਵੀ ਪਹੁੰਚ ਜਾਂਦਾ ਡਿਗਰੀ ਸੈਲਸੀਅਸ। ਦੂਸਰੇ ਪਾਸੇ ਵਿੰਟਰ ਦੀ ਜੇ ਗੱਲ ਕਰੀਏ, ਵਿੰਟਰ ਦੇ ਵਿੱਚ ਟੈਂਪਰੇਚਰ ਜਿਹੜਾ ਵਾ ਉਹ ਕੀ ਹੁੰਦਾ ਵਾ ਲੈਸ ਦੈਨ 30। ਠੀਕ ਹੈ, 20 ਕਈ ਕੰਟਰੀ 'ਚ ਪਹੁੰਚ ਜਾਂਦਾ, ਕਈਆਂ 'ਚ 0 ਤੋਂ ਵੀ ਘੱਟ ਜਾਂਦਾ, ਕਈਆਂ 'ਚ ਨੈਗੇਟਿਵ ਹੋ ਜਾਂਦਾ ਟੈਂਪਰੇਚਰ। ਠੀਕ ਹੈ, ਤੁਸੀਂ ਆਪ ਸੋਚ ਲਓ ਕਿ ਸਾਨੂੰ ਸਰਦੀਆਂ ਦੇ ਵਿੱਚ ਸਾਹ ਲੈਣ 'ਚ ਵੀ ਕਾਫੀ ਪ੍ਰੋਬਲਮ ਆਉਂਦੀ ਆ। ਕਿਉਂਕਿ ਏਅਰ ਕਾਫੀ ਫਰੀਜ਼ ਕਰ ਜਾਂਦੀ ਹੈ। ਜਦੋਂ ਜ਼ਿਆਦਾ ਟੈਂਪਰੇਚਰ ਮਤਲਬ ਕਾਫੀ ਘੱਟ ਜਾਂਦਾ ਟੈਂਪਰੇਚਰ, ਉਦੋਂ ਸਾਨੂੰ ਸਾਹ ਲੈਣ 'ਚ ਵੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਏਅਰ ਪਾਰਟੀਕਲ ਕਾਫੀ ਫਰੀਜ਼ ਕਰ ਜਾਂਦੇ ਆ। ਠੀਕ ਹੈ, ਕਾਫੀ ਮੁਸ਼ਕਿਲ ਆ ਜਾਂਦੀ ਕਿਉਂਕਿ ਜਦੋਂ ਆਪਾਂ ਸੁਣਦੇ ਹਾਂ ਕਿ ਜਦੋਂ ਅਸੀਂ ਮਾਊਂਟੇਨਸ 'ਤੇ ਜਾਂਦੇ ਕਾਫੀ ਸਰਦੀ ਹੁੰਦੀ। ਕਹਿੰਦੇ ਜਿੱਦਾਂ ਉੱਪਰ ਉੱਪਰ ਜਾਈ ਜਾਂਦੇ ਹਾਂ ਪਹਾੜਾਂ 'ਤੇ, ਅਤੇ ਉੱਥੇ ਕੀ ਹੁੰਦਾ ਵਾ ਸਾਡੇ ਕੋਲੋਂ ਮਾਊਂਟੇਨਸ 'ਚ ਹੁੰਦਾ ਵਾ ਕਿ ਟੈਂਪਰੇਚਰ ਉੱਥੇ ਕੀ ਹੁੰਦਾ ਡਾਊਨ ਹੁੰਦਾ ਵਾ। ਉਹਦੇ ਕਰਕੇ ਕੀ ਹੁੰਦਾ ਸਾਨੂੰ ਸਾਹ ਲੈਣ 'ਚ ਵੀ ਪ੍ਰੋਬਲਮ ਆਉਂਦੀ ਬਹੁਤ ਜ਼ਿਆਦਾ। ਠੀਕ ਹੈ, ਅਤੇ ਉਸੇ ਤਰ੍ਹਾਂ ਲੇਕਿਨ ਸਮਰ ਦੇ ਵਿੱਚ ਇੱਕ ਇਹ ਚੀਜ਼ ਹੁੰਦੀ ਕਿ ਜਿਹੜੀ ਟੈਂਪਰੇਚਰ ਇੰਕਰੀਜ਼ ਹੋਣ ਦੇ ਨਾਲ ਆ ਪਾਰਟੀਕਲ ਦੀ ਵਾਈਬ੍ਰੇਸ਼ਨ ਕਾਫੀ ਫਾਸਟ ਹੁੰਦੀ ਹੈ। ਠੀਕ ਹੈ, ਫਾਸਟ ਵਾਈਬ੍ਰੇਸ਼ਨ ਕਾਫੀ ਜ਼ਿਆਦਾ ਹੁੰਦੀ। ਜਦੋਂ ਅਸੀਂ ਗੱਲ ਕਰਦੇ ਹਾਂ, ਠੀਕ ਕੋਈ ਵੀ ਸਾਊਂਡ ਅਸੀਂ ਕਿਸੇ ਨਾਲ ਗੱਲ ਕਰਨੀ ਆ ਅਤੇ ਆਹ ਪਾਰਟੀਕਲ ਨੇ ਅੱਗੇ ਬਹੁਤ ਜਲਦੀ ਪੁਸ਼ ਹੋ ਜਾਣਾ। ਫਾਸਟ ਵਾਈਬ੍ਰੇਸ਼ਨ, ਸਾਰੇ ਪਾਰਟੀਕਲ ਦੀ ਵਾਈਬ੍ਰੇਸ਼ਨ ਵੈਰੀ ਫਾਸਟ ਹੁੰਦੀ ਆ। ਪਾਰਟੀਕਲਸ ਨੇ ਅੱਗੇ ਪੁਸ਼ ਕਰਨਾ, ਬਹੁਤ ਜਲਦੀ ਜਲਦੀ ਪੁਸ਼ ਕਰਨਾ। ਠੀਕ ਹੈ, ਉਹਦੇ ਕਰਕੇ ਕੀ ਹੁੰਦਾ ਸਾਡੇ ਕੋਲੋਂ ਸਾਨੂੰ ਜਲਦੀ ਆਵਾਜ਼ ਸੁਣਾਈ ਦਿੰਦੀ ਹੈ। ਕੋਈ ਸਾਡੇ ਨਾਲ ਗੱਲ ਕਰਦਾ ਗਰਮੀਆਂ ਦੇ ਵਿੱਚ ਸਾਨੂੰ ਸਰਦੀਆਂ ਨਾਲੋਂ ਜਲਦੀ ਆਵਾਜ਼ ਸਾਡੇ ਤੱਕ ਪਹੁੰਚ ਜਾਂਦੀ ਆ। ਠੀਕ ਹੈ, ਅਤੇ ਡੈਂਸਿਟੀ ਆਫ ਗੈਸ ਡਿਕਰੀਜ਼ ਵਿਦ ਇੰਕਰੀਜ਼ ਇਨ ਟੈਂਪਰੇਚਰ। ਠੀਕ ਹੈ, ਅਤੇ ਉਸ ਤੋਂ ਬਾਅਦ ਕਿਹਾ ਕਿ ਵਿਦ ਦੀ ਇੰਕਰੀਜ਼ ਇਨ ਹਿਊਮਿਡਿਟੀ ਇਨ ਇਟ, ਸੋ ਸਪੀਡ ਆਫ ਸਾਊਂਡ ਇੰਕਰੀਜ਼ ਵਿਦ ਇੰਕਰੀਜ਼ ਇਨ ਟੈਂਪਰੇਚਰ। ਉਸੇ ਕਰਕੇ ਸਪੀਡ ਕੀ ਹੋਣੀ ਸਾਊਂਡ ਦੀ ਸਾਡੇ ਕੋਲੋਂ ਇੰਕਰੀਜ਼ ਹੋ ਜਾਣੀ ਹੈ, ਟੈਂਪਰੇਚਰ ਇੰਕਰੀਜ਼ ਹੋਣਾ। ਕਿਉਂਕਿ ਸਾਨੂੰ ਇਹ ਕੰਡੀਸ਼ਨ ਵਿੱਚ ਸਾਨੂੰ ਜਲਦੀ ਆਵਾਜ਼ ਸੁਣਾਈ ਦੇਣੀ, ਮਤਲਬ ਕਿ ਫਾਸਟ। ਠੀਕ ਹੈ, ਸਪੀਡ ਨਾਲ ਸੁਣਾਈ ਦੇਣੀ ਹੈ ਕਾਹਦੀ ਸਾਊਂਡ ਦੀ। ਸਾਊਂਡ ਦੀ ਫਾਸਟ ਹੁੰਦੀ ਹੈ, ਇਹ 'ਚ ਕੀ ਹੁੰਦੀ ਹੈ ਸਲੋ ਸਪੀਡ ਹੁੰਦੀ ਹੈ, ਸਪੀਡ ਆਫ ਸਾਊਂਡ। ਠੀਕ ਹੈ, ਵਿਦ ਦੀ ਇਫੈਕਟ ਆਫ ਟੈਂਪਰੇਚਰ ਨਾਲ। ਠੀਕ ਹੈ, ਵਿਦ ਦੀ ਇਨ ਵਿੰਟਰ 'ਚ। ਠੀਕ ਹੈ, ਵਿੰਟਰ ਲਈ ਹੈ ਇਹ। ਠੀਕ ਹੈ, ਡਿਕਰੀਜ਼ ਇਨ ਟੈਂਪਰੇਚਰ ਕਹਿ ਲਓ, ਡਿਕਰੀਜ਼ ਇਨ ਟੈਂਪਰੇਚਰ, ਸਲੋ ਸਪੀਡ ਆਫ ਸਾਊਂਡ ਵਿਦ ਦੀ ਇਫੈਕਟ ਡਿਕਰੀਜ਼ ਦੀ ਇਫੈਕਟ ਆਫ ਟੈਂਪਰੇਚਰ। ਠੀਕ ਹੈ, ਸਪੀਡ ਸਲੋ ਸਪੀਡ ਆਫ ਸਾਊਂਡ, ਇਹਦੇ ਵਿੱਚ ਕਿੰਨੀ ਫਾਸਟ ਸਪੀਡ ਆਫ ਸਾਊਂਡ ਵਿਦ ਇੰਕਰੀਜ਼ ਇਨ ਟੈਂਪਰੇਚਰ। ਠੀਕ ਹੈ, ਆਹ ਤੁਹਾਨੂੰ ਟੋਪਿਕ ਸਮਝ ਲੱਗ ਗਿਆ ਹੋਊਗਾ। ਠੀਕ ਹੈ, ਉਸ ਤੋਂ ਬਾਅਦ ਪ੍ਰੈਸ਼ਰ ਦਾ ਕੀ ਇਫੈਕਟ ਪੈਂਦਾ ਵਾ ਤੁਹਾਡੇ ਨਾ ਬੁੱਕ 'ਤੇ ਇੱਕ ਆਹ ਰਿਲੇਸ਼ਨਸ਼ਿਪ ਦਿੱਤਾ ਹੋਇਆ ਵਾ। ਠੀਕ ਹੈ, V = ਠੀਕ ਹੈ ਗਾਮਾ P ਪ੍ਰੈਸ਼ਰ D ਡੈਂਸਿਟੀ। ਠੀਕ ਹੈ, ਅਤੇ ਸਾਡੇ ਕੋਲ V ਕੀ ਇਹਦੇ ਵਿੱਚ V ਹੈਗਾ ਵਾ ਸਪੀਡ ਆਫ ਸਾਊਂਡ। ਠੀਕ ਹੈ, P ਕੀ ਆ ਪ੍ਰੈਸ਼ਰ ਆਫ ਗੈਸ, ਅਤੇ D ਕੀ ਆ ਡੈਂਸਿਟੀ ਆਫ ਗੈਸ। ਹੁਣ ਦੇਖੋ ਪ੍ਰੈਸ਼ਰ ਅਤੇ ਡੈਂਸਿਟੀ 'ਚ ਕੀ ਡਿਫਰੈਂਸ ਹੈਗਾ, ਦੋਨੇ ਸੇਮ ਆ। ਜਦੋਂ ਅਸੀਂ ਪ੍ਰੈਸ਼ਰ ਇੰਕਰੀਜ਼ ਕਰਦੇ ਹਾਂ, ਠੀਕ ਹੈ, ਆ ਗੈਸ ਪਾਰਟੀਕਲ ਆ। ਠੀਕ ਹੈ, ਜਦੋਂ ਅਸੀਂ ਇਸ 'ਤੇ ਪ੍ਰੈਸ਼ਰ ਇੰਕਰੀਜ਼ ਕਰਨਾ, ਇੱਧਰ ਪ੍ਰੈਸ਼ਰ ਅਪਲਾਈ ਕਰਨਾ,
ठीक है। कंटेनर च मान लो ये असी उपरों प्रैशर अप्लाई करते हैं, ठीक है। प्रैशर जो असी अप्लाई करना तो ये डेंसिटी क्यों नहीं डिक्रीज़ होनी है, ठीक है। मतलब डेंसिटी भी इंक्रीज़ होनी है क्योंकि इकट्ठे हुए पार्टिकल सारे जो इतने पार्टिकल इतने इकट्ठे हुए हैं, ठीक है। डेंसिटी की होनी है यदि इंक्रीज़ होनी है, मतलब कि इंक्रीज़ इन प्रैशर तो इंक्रीज़ इन डेंसिटी, मतलब कि आ रिलेशन के अकॉर्डिंग आ स्पीड ऑफ साउंड आ, ठीक है। जो मेरे को पी की वैल्यू पी प्रैशर इंक्रीज़ होगा, डेंसिटी भी क्यों नहीं उदों इंक्रीज़ होनी है। आ दोनों वैल्यू जो इंक्रीज़ हो रही है तो कैंसल ही नहीं आपस च, तो इन्होंने दोनों का इस पर की इफैक्ट पऊगा, जीरो इफैक्ट, नो इफैक्ट, ठीक है। तुहाडे बुक ते भी लिखा होया वा कि साउंड का प्रैशर का साउंड ते कोई इफैक्ट नहीं पैंदा, ठीक है। समझ लग गया ना, बहुत ईजी है। उस तो नैक्सट है साढ़े को रिलेशनशिप बिटवीन लाइट, रिलेशनशिप तो मैं करा रहा, ठीक है, साउंड वेव ते लाइट वेव, ठीक है। फर्स्ट है वा कि मकैनिकल वेव आ, ठीक है। मकैनिकल वेव मतलब कि इनू ट्रैवल करने के लिए कोई मीडियम चाहिए वा, एयर हो सकता, ठीक है, सॉलिड गैसेस मीडियम हो सकता, ठीक है। इलास्टिक वेव भी इन्हू कह सकते हैं क्योंकि एयर दे विच जिहड़े पार्टिकल्स ने आ देखो एयर दे पार्टिकल आ, जो असी साउंड आवाज़ लगाने किसी को पार्टिकल अगे पुश करते हैं, पुश करन तो बाद ये वापस अपनी पोजीशन पर आ जाते जिद्दां सीगे पहलां उस तरीके नाल अपनी पोजीशन पर उन्होंने वापस आ जाना, ठीक है। उन्होंने इलास्टिक वेव कहते हैं, मकैनिकल वेव या इलास्टिक वेव है। उस तो बाद एक ही है साढ़े को नॉन मकैनिकल वेव, ठीक है। सैकेंड है ये लॉन्गिट्यूडनल, ठीक है, इन एयर, ठीक है। आ देखो वेव इस डायरैक्शन में जाती है, पार्टिकल भी इस डायरैक्शन में मूवमेंट करते, पार्टिकल इनू कहते लॉन्गिट्यूडनल नेचर भी कह रहे हैं, ठीक है। लॉन्गिट्यूडनल की है नेचर है, समझ लगी। जिस डायरैक्शन में वेव पास करे उस डायरैक्शन में वो पार्टिकल पास करन, ठीक है। तो ट्रांसवर्स की साढ़े को ये ट्रांसवर्स इन नेचर है, ठीक है। ट्रांसवर्स मतलब की है जिस तरह ना मान लो आ साढ़े को इधर पासे इधर डायरैक्शन में वेव पास कर रही है लेकिन ये पार्टिकल इस डायरैक्शन में खिलर रहे लाइट से, क्योंकि लाइट आले दुआले खिलर दी है, ठीक है। लाइट के पार्टिकल जोड़े आले दुआले की होंगे ने खिलर दे, जिन्हें आप परपेंडिकुलर डायरैक्शन भी कह रहे हैं कि वेव के परपेंडिकुलर डायरैक्शन च होंगे ने लाइट के पार्टिकल्स, ठीक है। थर्ड है वा कहते कि ये स्पीड जी बहुत घट होंगी है 340 मीटर पर सैकेंड इन एयर एज कंपैरिजन टू लाइट वेव नालों, ठीक है। तो लाइट वेव जी होंगी है ये फास्ट होंगी है, ये कितनी स्पीड होंगी है 3 × 10⁸ मीटर पर सैकेंड, ठीक है। एयर च या फिर इनू कह रहे वैक्यूम च, ठीक है। समझ लग गया। उस तो नैक्सट है कि एयर की गल करते सी असी, जे असी वाटर की गल करिए, ठीक है, वाटर च ये स्पीड की हो जाती इंक्रीज़ हो जाती है मीटर पर सैकेंड इन वाटर। तो ये वाटर की गल करिए ये डिक्रीज़ हो जाती है वाटर च स्पीड, ये कितनी हो जाती है 2.25 इन वाटर, ठीक है। तो उम्मीद है तुहानू समझ लग गया होगा जो मैं टॉपिक तुहानू कराया वा बहुत ईजी आ, ठीक है। जे कोई प्रॉब्लम होगी मैं सेंड कर दियो मैसेज, चाहे यूट्यूब ते सेंड कर दियो मैसेज लिख के, तो या फिर मेरा पर्सनल नंबर तुहाडे कोल हैगा वा, तुसी ग्रुप दे विच, ठीक है, ग्रुप च सेंड कर दियो, नो प्रॉब्लम, ठीक है। मैं तुहानू तुहाडी प्रॉब्लम सॉल्व कर दूँगा। इस तो बाद असी नैक्सट जो टॉपिक हैगा वो करांगे, ठीक है। लेकिन प्लीज़ ये कर लियो, ठीक है, मैं दोबारा नहीं कराना हैगा। जे प्रॉब्लम आ फिर मैं तुहानू करा दूँगा क्या प्रॉब्लम, लेकिन तुहानू पुछनी पैनी है 1-2 दिन के अंदर अंदर। तुसी कहोगे कि मैं महीने बाद पूछांगा या फिर एग्जाम के लागे पूछांगा, तो मेरे को नहीं सारा करा होना, मेरे को किसी को नहीं करा होना सारा दोबारा, ठीक है। क्योंकि मैं भी टॉपिक हुण पढ़दा पिया, मैनू भी समझ हैगी आ, उस तो बाद फिर दोबारा पढ़ना पैना मैनू भी, ठीक है। इन्ना टाइम नहीं हुंदा। सो प्लीज़ देख लो, तो ओके, थैंक यू।